ਖਬਰ ਮੁਕਤਸਰ ਦੇ ਮਲੋਟ ਤੋਂ ਹੈ ਜਿੱਥੋਂ ਦੇ ਭਾਈ ਕੇਰਾ ਪੁਲਿਸ ਚੌਕੀ ਦੇ ਏਐਸਆਈ ਨੇ ਪਿੰਡ ਤਰਮਾਲਾ ਵਿਖੇ ਸ਼ੱਕ ਦੇ ਆਧਾਰ ਤੇ ਇੱਕ ਗੁਰਦੇਵ ਸਿੰਘ ਨਾਮਕ 63 ਸਾਲਾ ਵਿਅਕਤੀ ਦੇ ਘਰ ਤੇ ਨਾਜਾਇਜ਼ ਸ਼ਰਾਬ ਵੇਚਣ ਨੂੰ ਲੈ ਕੇ ਛਾਪਾ ਮਾਰਿਆ ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਿਆ ਜਿਸ ਤੋਂ ਬਾਅਦ ਪੁਲਿਸ ਨੇ 63 ਸਾਲਾ ਗੁਰਦੇਵ ਸਿੰਘ ਦੇ ਨਾਲ ਕੁੱਟਮਾਰ ਕੀਤੀ ਅਤੇ ਗੁਰਦੇਵ ਸਿੰਘ ਦੀ ਇਸ ਕੁੱਟਮਾਰ ਦੇ ਕਾਰਨ ਮੌਕੇ ਤੇ ਹੀ ਮੌਤ ਹੋ ਗਈ ਹੈ ਜਿਸ ਦੇ ਚੱਲਦੇ ਪੁਲਿਸ ਗੁਰਦੇਵ ਸਿੰਘ ਨੂੰ ਛੱਡ ਕੇ ਉੱਥੋਂ ਫਰਾਰ ਹੋ ਗਈ ਬਾਅਦ ਵਿੱਚ ਘਰ ਵਾਲਿਆਂ ਨੇ 63 ਸਾਲਾ ਗੁਰਦੇਵ ਸਿੰਘ ਨੂੰ ਡਾਕਟਰ ਦੇ ਕੋਲ ਲੈ ਕੇ ਗਏ ਤਾਂ ਡਾਕਟਰ ਨੇ ਗੁਰਦੇਵ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਲੰਬੀ ਦੀ ਪੁਲਿਸ ਮੌਕੇ ਤੇ ਪੁੱਜੀ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਹੈ ਇਸ ਮੌਕੇ ਤੇ ਐਲਐਸਐਸਪੀ ਬਲਜੋਤ ਸਿੰਘ ਰਾਠੌੜ ਏਡੀਸੀ ਲਖਮੀਰ ਸਿੰਘ ਮੁਕਤਸਰ ਅਤੇ ਏਡੀਐਮ ਮਲੋਟ ਵਿਸ਼ੇਸ਼ ਤੌਰ ਤੇ ਹਾਜ਼ਰ ਸਨ ਘਰ ਵਾਲਿਆਂ ਨੇ ਪੁਲਿਸ ਤੇ ਇਲਜ਼ਾਮ ਲਗਾਇਆ ਕਿ ਭਾਈ ਕੇਰਾ ਪੁਲਿਸ ਚੌਕੀ ਦੇ ਇੰਚਾਰਜ ਗੁਰਦੀਪ ਸਿੰਘ ਨੇ ਉਹਨਾਂ ਦੇ ਵੱਡੇ ਬਜ਼ੁਰਗ ਦੇ ਨਾਲ ਬਹੁਤ ਹੀ ਬੁਰੀ ਤਰ੍ਹਾਂ ਦਾ ਵਿਵਹਾਰ ਕੀਤਾ ਜਿਸ ਦੇ ਚੱਲਦੇ ਉਹਨਾਂ ਦੇ ਬਜ਼ੁਰਗ ਦੀ ਮੌਤ ਹੋ ਗਈ ਪਤਾ ਨਹੀਂ ਪਰਮਾਤਮਾ ਜਾਣੇ ਵੀ ਨਿਆਂ ਸਾਡਾ ਭਣਵਾਈਆ ਦਾ ਆਂਡੇ ਤੱਕ ਹੱਥ ਨਹੀਂ ਲਾਉਂਦਾ ਜੀ ਪਿੰਡ ਦਾ ਸਾਰਾ ਬੰਦਾ ਸਹੁੰ ਦੇਵੇਗਾ ਇਸ ਚੀਜ਼ ਦੇ ਵਿੱਚ ਕਿਸੇ ਨੇ ਮਗਬਰੀ ਕੀਤੀ ਇਹ ਨਹੀਂ ਪਤਾ ਕੀ ਹਿਸਾਬ ਤਾਂ ਹੋਇਆ ਆਣ ਕੇ ਧੱਕੇ ਮਾਰ ਕੇ ਡੈਥ ਕੀਤੀ ਗਈ ਉਹਨਾਂ ਦੀ ਬਹੁਤ ਧੱਕਾ ਕੀਤਾ ਬਹੁਤ ਜ਼ਿਆਦਾ ਧੱਕਾ ਕੀਤਾ ਜੇ ਤਾਂ ਕੁਛ ਚੀਜ਼ ਬਰਾਮਦ ਹੋਈ ਹੈ ਨਜਾਇਜ਼ ਕੋਈ ਜੋ ਵੀ ਹੋਇਆ ਸਾਡੇ 'ਤੇ ਪਰਚਾ ਕਰੋ ਕਿਸ ਤਰ੍ਹਾਂ ਦੀ ਕਾਰਵਾਈ ਦੀ ਤੁਸੀਂ ਮੰਗ ਕਰਦੇ ਅਸੀਂ ਇਹਨੇ ਬੰਦਿਆਂ ਨੂੰ ਸਜ਼ਾ ਹੋਣੀ ਚਾਹੀਦੀ ਪਰਚੇ ਹੋਣੇ ਚਾਹੀਦੇ ਬੰਦਿਆਂ ਦੇ ਪਰਚਾ ਹੋਣਾ ਚਾਹੀਦਾ ਜੀ ਪਰਚਾ ਹੋਣਾ ਚਾਹੀਦਾ ਜੀ ਪਰਚਾ ਹੋਣਾ ਚਾਹੀਦਾ ਸਜ਼ਾ ਹੋਣੀ ਚਾਹੀਦੀ ਬੰਦਿਆਂ ਨੂੰ ਜੀ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਕੋਈ ਨਹੀਂ ਹੋ ਰਹੀ ਜੀ ਬਿਲਕੁਲ ਢਿੱਲੀ ਹੈ ਜੀ ਕਾਰਵਾਈ ਜੀ ਬਿਲਕੁਲ ਢਿੱਲੀ ਹੈ ਜੀ ਕਰ ਨਹੀਂ ਰਹੇ ਕਾਰਵਾਈ ਨਾ ਕਰੇਗੇ ਤੇ ਅਸੀਂ ਆਪਦਾ ਸਿਖਰ ਸੇ ਤਿੱਖਾ ਰੱਖਾਂਗੇ ਜੀ ਅਸੀਂ ਲਾਸ਼ ਨੂੰ ਲੈ ਜਾਾਂਗੇ ਜੀ ਪੁਲਿਸ ਹਾਂ ਜੀ ਇੰਤਜ਼ਾਮ ਕਰ ਦਿਓ ਬਿਲਕੁਲ ਹਾਂਜੀ ਹਾਂਜੀ ਹੋਰ ਜੈਸੇ ਬੰਦੀਆਂ ਸਾਡੇ ਨਾਲ ਨੇ ਕੋਈ ਚੱਕਰ ਨਹੀਂ ਹੈਗਾ ਜੇ ਅੱਜ ਅਜੇ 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 10 ਦਿਨ ਹੀ ਹੋਏ ਆ ਪਰ ਸਰਕਾਰ ਬਣੇ ਨੂੰ ਮਹੀਨਾ ਡੇਢ ਹੀ ਹੋਇਆ ਹੈ ਜੇ ਸਾਡੇ ਨਾਲ ਤੱਕਾ ਐਵੇਂ ਹੁੰਦਾ ਰਿਹਾ ਤੇ ਬਸ ਅਜੇ ਤਾਂ ਬੜੇ 5 ਸਾਲ ਦੂਰ ਆ ਠੀਕ ਹੈ ਜੀ ਕੋਈ ਗੱਲ ਨਹੀਂ ਸਾਡੇ ਨਾਲ ਬਹੁਤ ਮਾਲਕ ਦੀ ਮਿਹਰ ਹੈ ਸਾਡਾ ਜੈਸੇ ਨਾਲ ਪਿੰਡ ਸਾਡੇ ਨਾਲ ਸਹਿਯੋਗ ਹੈ ਪਿੰਡ ਇੱਕ ਬੰਦਾ ਨਹੀਂ ਪਾਸੇ ਜਾਵੇਗਾ ਹਾਂਜੀ ਨਾਲ ਹੈ ਸਾਰੇ ਪਿੰਡ ਦੇ ਵੇਖੋ ਲਓ ਵੀਡੀਓ ਜਿਉਂ ਮਰਜ਼ੀ ਕਰੋ ਸਾਡੇ ਨਾਲ ਠੀਕ ਹੈ ਜੀ ਸਾਡੇ ਨਾਲ ਸ਼ਰੇਆਮ ਧੱਕਾ ਕੀਤਾ ਬੰਦਿਆਂ ਨੇ ਜੀ ਜੇ ਠੀਕ ਹੈ ਸਾਡਾ ਬੰਦਾ ਗਲਤ ਹੈ ਜੇ ਹੋਵੇ ਉਹਦੇ ਇੱਕ ਛੱਡ ਕੇ 10 ਪਰਚੇ ਕਰੋ ਠੀਕ ਹੈ ਜੀ ਹਾਂਜੀ ਬਿਲਕੁਲ ਸ਼ਰੇਆਮ ਧੱਕਾ ਰਿਹਾ ਸਵੇਰ ਦੀ ਪੁਲਿਸ ਆਣ ਕੇ ਬੈਠੀ ਕੋਈ 1 ਰੁਪਏ ਦੇ ਪੁਲਿਸ ਮੁਲਾਜ਼ਮ ਜਿੰਨੇ ਵੀ ਆਏ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਜੀ ਸਾਰੇ ਮਿਲੇ ਕੋਈ ਇਹਨਾਂ ਤਾਂ ਜਿੱਦਣ ਦੀ ਕਾਂਗਰਸ ਬਣੀ ਹੱਥ ਚੱਕੀ ਹੋਈ ਜੀ ਜਿੱਧਰ ਜੀ ਕਰਦਾ ਜਿਹਨੂੰ ਮਰਜ਼ੀ ਢਾ ਲੈਂਦੇ ਨੇ ਜਿਹਨੇ ਮਰਜ਼ੀ ਪੈਸੇ ਲੈ ਕੇ ਬਹਿ ਜਾਂਦੇ ਨੇ ਪੈਸੇ ਵੀ ਲੈਂਦੇ ਨੇ ਇੱਥੇ ਕਾਂਡ ਬਹੁਤ ਹੋਏ ਨੇ ਫੜ ਲੈਂਦੇ ਨੇ ਪੈਸੇ ਲੈ ਲੈਂਦੇ ਨੇ ਠੀਕ ਹੈ ਪੁਲਿਸ ਕਾਰਵਾਈ ਕਰਦੀ ਆ ਆਪਦੀ ਪੁੱਛ ਗਿੱਛ ਕਰੇ ਤਾਂ ਆਪਦੀ ਕਾਰਵਾਈ ਕਰੇ ਜੋ ਕੋਈ ਸਜ਼ਾ ਕੋਈ ਬੰਦਾ ਹੁੰਦੇ ਤਾਂ ਪਰਚਾ ਕਰੇ ਜੀ ਇਹ ਥੋੜਾ ਵੀ ਆਪਾਂ ਡੈਥ ਕਰ ਦਾਂਗੇ ਉਹਨੂੰ ਮਾਰ ਮਾਰ ਕੇ ਜੀ ਘਰੇ ਲਿਆ ਕੇ ਸ਼ਰੇਆਮ ਗੁੰਡਾਗਰਦੀ ਕੀਤੀ ਪੁਲਿਸ ਨੇ ਜੀ ਹਾਂਜੀ ਘਰ ਸ਼ਰੇਆਮ ਗੁੰਡਾਗਰਦੀ ਕੀਤੀ ਪੁਲਿਸ ਨੇ ਆਣ ਕੇ ਜੀ ਸ਼ਰੇਆਮ ਧੱਕਾ ਜੀ ਜੋ ਦੋਸ਼ੀਆਂ ਨੂੰ ਸਜ਼ਾ ਦੇ ਰਿਹਾ ਨਹੀਂ ਕਾਰਵਾਈ ਜਿਹੜੀ ਹੈਗੀ ਜੋ ਹੈਗਾ ਕਾਰਵਾਈ ਹੁਣ ਮੌਕੇ ਤੇ ਜੋ ਲੋੜ ਪੈ ਰਹੀ ਹੈ ਠੀਕ ਹੈ 302 ਦੀ ਹੀ ਕਰਾਂਗੇ ਠੀਕ ਹੈ ਕਰਨ ਲੱਗੇ ਹਾਂ ਕਿੰਨੇ ਮੁਲਾਜ਼ਮਾਂ ਤੇ ਮਾਮਲਾ ਦਰਜ ਕੀਤਾ ਗਿਆ ਇਹ ਬਸ ਇੱਕ ਤਾਂ ਸਾਡਾ ਪਤਾ ਜੀ ਸਾਨੂੰ ਦੂਜੇ ਤਫਤੀਸ਼ ਨੇ ਨਾਮ ਦੱਸ ਦਿਓ ਕੌਣ ਕੌਣ ਇੱਕ ਏਐਸਆਈ ਗੁਰਦੀਪ ਸਿੰਘ ਕੁਛ ਇੱਕ ਦੋ ਬੰਦੇ ਹੋਰ ਹੋਣੇ ਨੇ ਜਿਹੜੇ ਅੰਦਰ ਆਏ ਹੋਣਗੇ ਬਸ ਜਿਹੜੇ ਬਾਹਰ ਵਾਲੇ ਨਹੀਂ ਕੀ ਲੱਗਦਾ ਵੀ ਕਿੱਥੋਂ ਤੱਕ ਇਹ ਸਚਾਈ ਸੀਗੀ ਵੀ ਕੀ ਨਹੀਂ ਸਚਾਈ ਤਾਂ ਤਫਤੀਸ਼ ਕਰਾਂਗੇ ਜੀ ਉਹਦੀ ਤਾਂ ਪਤਾ ਲੱਗੇਗਾ ਠੀਕ ਹੈ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ ਜਗਤ ਸੇਵਕ ਵੈਬ ਟੀਵੀ ਓਡੀਓ ਜੰਗਲ